ਪਾਕ ਫੈਨ ਨੇ ਮੈਨੂੰ ਬੜੀ ਇੱਜ਼ਤ ਅਦਾ ਕੀਤੀ ਤੇ ਤੁਹਾਨੂੰ ਵੀ ਦੋ ਸ਼ੇਰ ਸੁਣਾਈਏ। ਜਨਾਬ ਸਲਮਾਨ ਸਾਹਿਬ ਇਮਾਨ ਪਾਕ ਫੈਨ ਦੇ ਦਰਵਾਜ਼ੇ ਦਾ ਜਰੂ ਪ੍ਰਸ਼ ਦੇ ਦਰਬਾਨ ਦਾੜੀ ਨਾਲ ਬੁਹਾਰੀ ਪੈ ਦਿੰਦੇ। ਇੱਕ ਬੰਦਾ ਟੁਰਦਾ ਟੁਰਦਾ ਸਰਕਾਰ ਸਲਮਾਨ ਦੇ ਕੋਲ ਆਇਆ, ਆ ਕਹਿੰਦੇ ਸਲਮਾਨ ਤੈਨੂੰ ਪਾਕ ਮੁਰਸ਼ਦ ਅਲੀ ਨੇ ਖੁਦ ਫਰਮਾਇਆ ਹੈ ਕਿ ਤੂੰ ਕੁਝ ਅਰਸੇ ਬਾਅਦ ਮਦੈਨ ਦਾ ਗਵਰਨਰ ਹੋ ਸੇ ਤੇ ਤੈਨੂੰ ਪਾਕ ਅਲੀ ਨੇ ਫਰਮਾ ਦਿੱਤਾ ਲਿਹਾਜ਼ਾ ਤੂੰ ਗਵਰਨਰ ਹੈ, ਹੁਣ ਤੇ ਤੂੰ ਗਵਰਨਰ ਬਣ ਗਿਆ ਹੈ ਕਿਉਂਕਿ ਪਾਕ ਮੁਰਸ਼ਦ ਅਲੀ ਨੇ ਫਰਮਾਇਆ ਤੇ ਹਜੇ ਵੀ ਤੂੰ ਦਰਵਾਜ਼ੇ ਤੇ ਗੱਲ ਹੈ ਸਮਝਣੀ ਹੈ। ਇਸੇ ਗੱਲ ਤੇ ਮੈਂ ਕਸੀਦਾ ਪੜਨਾ, ਅਜੇ ਵੀ ਤੂੰ ਦਰਵਾਜ਼ੇ ਤੇ ਬੁਹਾਰੀ ਪਿਆ ਦੇਣਾ ਹੈ, ਹੁਣ ਤੇ ਤੂੰ ਗਵਰਨਰ ਹੈ, ਉਹ ਤੂੰ ਗਵਰਨਰ ਹੈ ਤੇ ਅਜੇ ਵੀ ਬੂਹੇ ਤੇ ਉਵੇਂ ਜਿਹੜਾ ਸਰਕਾਰ ਸਲਮਾਨ ਜਵਾਬ ਦਿੱਤਾ ਹੈ। ਏ ਸਾਰੀ ਖੁਦਾਈ ਇੱਕ ਪਾਸੇ ਇਸ ਦਰ ਦੀ ਸਫਾਈ ਇੱਕ ਪਾਸੇ ਜੀ ਬਿਲਕੁਲ ਨਵਾਂ ਕਸੀਦਾ ਤੇ ਕਾਫੀਆ ਵੀ ਬੜਾ ਸੋਹਣਾ ਹੈ, ਪੰਜਾਬੀ ਦਾ ਕਸੀਦਾ ਹੈ ਤੇ ਬੜਾ ਖੂਬਸੂਰਤ ਕਾਫੀ ਹੈ, ਕਾਫੀ ਦਾ ਲੁਤਫ ਲੈਣਾ ਨਿਆਜ਼ ਹੁਸੈਨ ਸਰਕਾਰ ਸਲਮਾਨ ਫਰਮਾਉਂਦੇ ਨੇ ਇਹ ਸਾਰੀ ਖੁਦਾਈ ਇੱਕ ਪਾਸੇ ਇਸ ਦਰ ਦੀ ਸਫਾਈ ਇੱਕ ਪਾਸੇ ਦੁਨੀਆ ਦੀ ਹਕੂਮਤ ਇੱਕ ਪਾਸੇ ਪੰਜ ਤਨ ਦੀ ਗਦਾਈ ਇੱਕ ਪਾਸੇ ਅਗੜਾ ਕਰਕੇ ਹੈਦਰੀ ਤੁਹਾਡੀ ਖੈਰ ਹੋ ਜਾਵੇ। ਕੁਰਾਨ ਦੀ ਕਸਮ ਮੈਂ ਰਾਜ਼ੀ ਹੋ ਗਿਆ, ਉਮੀਦ ਤੋਂ ਜ਼ਿਆਦਾ ਦੁਆ ਮਿਲ ਗਈ। ਪਹਿਲਾ ਸ਼ੇਰ ਬਣ ਲੱਗਾ ਸਫਾਈ ਗਦਾਈ, ਠੀਕ ਹੈ ਜੀ। ਪਹਿਲਾ ਸ਼ੇਰ ਬਣ ਲੱਗਾ ਯਾ ਸੈਯਦਾ ਜਨਾਬ ਬਹਿਲੋਲ ਮਿੱਟੀ ਦੀਆਂ ਢੇਰੀਆਂ ਬਣਾ ਕੇ ਅੱਗੇ ਵੀ ਗੱਲ ਕੀਤੀ ਹੋ ਕੇ ਮੈਂ ਦਿਨ ਹਾਰੂਨ ਰਸ਼ੀਦ ਸਰਕਾਰੇ ਬਹਿਲੋਲ ਕੋਲ ਆਇਆ, ਕਹਿੰਦੇ ਬਹਿਲੋਲ ਬੇਸ਼ੱਕ ਤੂੰ ਪਾਗਲ ਏ ਮਗਰ ਹੇ ਮੇਰਾ ਰਿਸ਼ਤੇਦਾਰ। ਲੋ ਜੀ ਆਹ ਗੱਲ ਸੁਣੀ, ਇਹ ਆਂਦਾ ਬੇਸ਼ੱਕ ਤੂੰ ਪਾਗਲ ਏ ਮਗਰ ਹੇ ਤੇ ਮੇਰਾ ਰਿਸ਼ਤੇਦਾਰ, ਇਹ ਮਿੱਟੀ ਦੀਆਂ ਠੇਰੀਆਂ ਬਣਾ ਕੇ ਹੋ ਕੇ ਮੈਂ ਦੇਣਾ ਏ, ਛੋੜ ਇਸ ਕੰਮ ਨੂੰ, ਆ ਮੇਰੇ ਨਾਲ ਕੁਰਸੀ ਤੇ ਬਹਿ ਤੇ ਕੁਰਸੀ ਤੇ ਬਹਿ ਕੇ ਸ਼ਾਹੀ ਕਰ। ਲੋ ਜੀ ਇਹ ਗੱਲ, ਆ ਮੇਰੇ ਨਾਲ ਕੁਰਸੀ ਤੇ ਬਹਿ ਤੇ ਮੇਰੇ ਨਾਲ ਸ਼ਾਹੀ ਕਰ। ਉਸ ਵੇਲੇ ਸਰਕਾਰ ਬਹਿਲੋਲ ਇਸ ਦੇ ਪਾਸੇ ਦੇਖ ਕੇ ਫਰਮਾਉਂਦੇ ਨੇ ਹਰ ਹਾਲ ਥੱਕ ਗਏ ਹੋ ਤੁਹਾਡੀ ਖੈਰ ਹੋ ਜਾਵੇ, ਮਗਰ ਮੈਂ ਆਪਣੇ ਰੂਟੀਨ ਚ ਮਜਲਿਸ ਪੜਨਾ ਪਿਆ। ਤੁਸੀਂ ਬੇਸ਼ੱਕ ਥੱਕ ਗਏ ਹੋ ਮਗਰ ਮੈਂ ਨਹੀਂ ਥੱਕਿਆ, ਮੈਂ ਉਵੇਂ ਪਿਆ ਪੜਨਾ ਹੈ। ਜ਼ੇਨ ਮੇਰੇ ਪਾਸ ਰਵੇ ਸਰਕਾਰ ਬਹਿਲੋਲ ਇਸ ਦੇ ਪਾਸੇ ਦੇਖ ਕੇ ਫਰਮਾਉਂਦੇ ਨੇ ਹਰ ਹਾਲ ਬੇਤੇ ਸ਼ਾਹੀ ਇੱਕ ਪਾਸੇ ਜੰਨਤ ਦੀ ਕਮਾਈ ਅਗੜ ਕਰਕੇ ਹੈ ਲੜੀ ਸੁਭਾਨ
ਨਾਂ ਲਿਖਿਆ ਰੋ ਜਾਵੇ। ਲੋ ਜੀ, ਕੋਈ ਗਰੂਰ ਨਹੀਂ, ਕੋਈ ਤਕੱਬਰ ਨਹੀਂ, ਲਜ ਬਾਲਾਂ ਦੀ ਅਤਾ ਤੇ ਮਾਂ ਨੇ, ਉਹਨਾਂ ਦੀ ਕਰੀਮੀ ਏ, ਉਹਨਾਂ ਦਾ ਤਰਸ ਏ। ਸ਼ੇਰ ਮੈਂ ਪੜਨ ਲੱਗਾ ਸੋਨੇ ਦੀ ਕਲਮ ਦਾ, ਹਜੇ ਤੱਕ ਇਹ ਖਿਆਲ ਇਹ ਗੱਲ ਮਿੰਬਰ ਤੇ ਨਹੀਂ ਆਈ ਜਿਹੜੀ ਮੈਂ ਕਰਨ ਲੱਗਾ ਸ਼ੇਰ 'ਚ। ਇੱਕ ਅੰਗਰੇਜ਼ ਨੇ ਗੱਲ ਕੀਤੀ ਏ, ਮੁਸਲਮਾਨ ਨੇ ਨਹੀਂ, ਅੰਗਰੇਜ਼ ਨੇ। ਉਸਨੇ ਮਾਸਟਰ ਸਾਹਿਬ ਗੱਲ ਕੀਤੀ ਏ ਕਿ ਜਨਾਬ ਮਰੀਅਮ ਔਰ ਜਨਾਬ ਜ਼ਹਰਾ ਦਾ ਇੱਕ ਜੈਸਾ ਮਕਾਨ। ਇਹ ਅੰਗਰੇਜ਼ ਨੇ ਗੱਲ ਕੀਤੀ ਕਿ ਜਨਾਬ ਮਰੀਅਮ ਔਰ ਜਨਾਬ ਜ਼ਹਰਾ ਦਾ ਇੱਕ ਜੈਸਾ ਮਕਾਨ। ਉਹ ਵੀ ਬਤੂਲ ਏ, ਇਹ ਵੀ ਬਤੂਲ ਏ, ਤਵੱਜੋ, ਉਹ ਵੀ ਬਤੂਲ, ਇਹ ਵੀ ਬਤੂਲ। ਇੱਕ ਜੈਸਾ ਮਕਾਮ, ਇੱਕ ਜੈਸਾ ਰੁਤਬਾ, ਇੱਕ ਜੈਸੀ ਅਜ਼ਮਤ, ਇੱਕ ਜੈਸੀ ਸ਼ਾਨ। ਮਗਰ ਮੈਂ ਜ਼ਾਕਿਰ ਅਹਿਲੇ ਬੈਤ ਆ, ਮੈਂ ਜਿਹੜਾ ਉਸਨੂੰ ਜਵਾਬ ਦਿੱਤਾ ਸੁਣਾਵਾਂ। ਮੈਂ ਉਸਨੂੰ ਆਖਿਆ ਹੈ ਮਰੀਅਮ ਨਾਲ ਅਗਲੀ ਗੱਲ ਸੁਣਿਆ ਜੇ। ਮੈਂ ਜਿਹੜਾ ਜਵਾਬ ਦਿੱਤਾ ਹੈ, ਮੈਂ ਆਖਿਆ ਹੈ ਮਰੀਅਮ ਨਾਲ ਸਾਦੀ ਮਾਈ ਇੱਕ ਪਾਸੇ ਜ਼ਹਰਾ ਦੀ ਤਾਈ। ਹੱਕੜਾ ਕਰਕੇ ਹੈ ਰਵੀ ਤੁਹਾਡੀ ਕਿਆ ਬਾਤ ਹੈ ਜੀ? ਉਹ ਮੋਲਾ ਤੁਹਾਨੂੰ ਬਸ ਬਣ ਮੈਦਾਨ ਸਾਰੇ ਜਾਣਦੇ ਹੋ, ਖੰਦਕ ਦੀ ਜੰਗ ਵੀ ਜਾਣਦੇ ਹੋ, ਮੈਂ ਉਹਨੇ ਦੀ ਤਸਵੀਰ ਨਾਲ ਗੱਲ ਨਹੀਂ ਕਰਨੀ। ਖੰਦਕ ਦੀ ਜੰਗ ਫਤਿਹ ਹੋਈ, ਜੰਗ ਫਤਿਹ ਹੋਣ ਦੇ ਬਾਅਦ ਜਿਹੜੇ ਰਸੂਲ ਖੁਦਾ ਨੇ ਗੱਲ ਕੀਤੀ ਉਹ ਸੁਣਾਵਾ। ਸਰਕਾਰ ਦੁਆਲ ਫਰਮਾਉਂਦੇ ਨੇ ਖੰਦਕ ਵਿੱਚ ਬੰਦਗੀ ਸਕਲੈਨ ਦੀ ਇੱਕ ਪਾਸੇ ਤੇਰੀ ਤੇਗ ਚਲਾ।